स्वागत है किसान वीरो तुहाडा सिरक डेयरी फार्मिंग दे विच। किसान वीरो अज जिहड़ी वीडियो बना रहे हैं पिंड बाजाखाना फरीदकोट जिले का पिंड है, तहसील इहनूं जिहड़ी पैंदी है उह जैतो है। सरपंच वीर सिंह दोस्तों डेयरी फार्म का नाम आ ते हमेशा मुरा मझां जिहड़ियां विक्री वास्ते ज़्यादा जिहड़ियां आउंदियां। अज थोनू छे नाग दिखाने दोस्तों ते लास्ट के उत्ते थोनू दिखाउणी आ तोकड़ गब्बण मझ, जिहदे नाल बच्चा भी हैगा ये नहीं पता नाल मेल काफ है घट्टा है, ये लास्ट उत्ते मझ जिहड़ी तोकड़ गब्बण। बाकी पंज मझां दोस्तों दुध वालियां जिहड़ियां ताजियां जां तां सूईयां वी आ ते जां जिवें इक मझ इधर बहुत वड्डी ये गब्बण। सो इन्हां बारे आपां डिटेल वीर तों सारी पुछांगे, वीडियो नूं एंड तक देखियो। जिहड़े वीर नूं जिहड़ा पशु इन्हां चों चंगा लगेगा आके आपकी तसली ना तुसी खरीदना, नंबर बाई दा मैं स्क्रीन ते ला दूंगा। हमेशा मुरा मझां आउंदियां। एक नगीना दोस्तों तुहानूं इधरों दिखाउणा जिहड़ा सारियां मझां तों ज़्यादा उच्ची लंबी मझ जिहड़ी दूजा सूआ इहने सूणा डिटेल, हालांकि आपां बाई तों पुछांगे। सो वीडियो नूं एंड तक देखते रहो। जिहड़ा पशु तुहानूं चंगा लगे दोस्तों तसली आप करनी है, आके आपकी तसली ना खरीद लियो। आओ वीर हो रहा आप गलबात शुरू करिए वड्डी झोटी तों जिहड़ी आपां वीडियो दी करदे हां। सत श्री अकाल जी सारिआं नूं। दोस्तों शुरू दे विच हालांकि मैं वीडियो की शुरुआत करती है जिवें पहला वीडियो बनाउणे उस तरीके ने, पर अज कोई खास दिन है, लोहड़ी है। पंजाबी बहुत उत्साह दे नाल मनाउंदे आ, कल नूं माघी आ जाणी है। सो तुहानूं लोहड़ी दीआं ते माघी दीआं मेरे वल्लों लख लख मुबारकां। नाल मेरे भाई धर्मवीर कड़ा इहदों आपां पशुआं बारे जानकारी लवांगे ते सारे पशु तुहानूं दिखाउणे आ। खास चीज़ अज लोहड़ी ते स्पैशल ही है दोस्तों। एक तां इह तुसीं झोटी देख लो, कद घाट तुसीं देख ही लैणा जदों तुरोगे उदों भी तुहानूं इह झोटी ने दसणा। एक इहदू अगे होर इह कद भावें छोटा पर हवाने की बहुत तकड़ी झोटी है। सो दो नग स्पैशल इस वीडियो, हालांकि सारे ही चुनवे हैं, पर आपां वीडियो की शुरुआत करते हैं ते जानकारी धर्मवीर तों आपां लई चलांगे ते नाल नाल तुहानूं पशु दिखाउणे आ। सो आओ वीडियो नूं अगे लई जांदे धर्मवीर भाई, जिहड़ी पहले नंबर ते झोटी है, ਹਾਂਜੀ ਬਾਈ, ਕੀ ਡਿਟੇਲ ਹੈ ਜੀ ਇਹਦੀ? ਬਾਈ ਜੀ ਦੂਜਾ ਸੂਆ ਸੁੰਦੀ ਆ, ਠੀਕ ਹੈ, 6 ਦੰਦਾਂ ਦੀ ਮੂੰਹ ਤੋਂ ਅਜੇ, ਠੀਕ ਹੈ, ਤੇ ਇਹ 10 ਦਿਨ ਪਏ ਬਾਈ ਜੀ, ਇਹ ਦਿਨ ਪੂਰੇ ਹੋਣ ਚ 10 ਦਿਨ ਹਜੇ ਪਏ ਆ, ਹਾਂਜੀ ਠੀਕ ਹੈ, ਹਰਿਆਣੇ ਚੋਂ ਆਈ ਆ। ਅੱਛਾ, ਦੁੱਧ ਦਾ ਕੀ ਰਿਕਾਰਡ ਬਾਈ ਇਹਦਾ ਹੈਗਾ? ਦੁੱਧ ਦਾ ਬਾਈ ਜੀ ਇਹਨੇ ਪਲੂਣ ਨੇ 19 ਕਿਲੋ 300 ਗ੍ਰਾਮ ਦਾ ਪਾਇਆ ਸੀ। 19 ਕਿਲੋ 300 ਗ੍ਰਾਮ, ਹਾਂਜੀ। ਕੋਈ ਸਰਟੀਫਿਕੇਟ ਵੀ ਇਹਦਾ ਹੈ ਜਾਂ ਨਹੀਂ? ਇਹ ਨਹੀਂ ਹੈ ਦੱਸਿਆ ਹੀ ਆ ਮਾਲਕ? ਨਹੀਂ ਬਾਈ ਦੱਸਿਆ, ਬਾਕੀ ਬੰਦਾ ਜਾਂ ਆਪਦੀ ਆ ਨਿਗਾਹਣਾ ਵੇਦਾ ਨਾ ਜਾ ਕੇ ਝੋਟੀ ਨੂੰ, ਅਸੀਂ ਗਾਹਣ ਤੇ ਯਕੀਨ ਨਹੀਂ ਕਰਦੇ ਹੁੰਦੇ ਕਿ ਅਗਲਾ ਇੰਨਾ ਕਹਿੰਦਾ, ਆਪਦੀ ਅੱਖਾਂ ਨਾਲ ਪਰਖ ਕੇ ਮੈਂ ਲੈਂਦੇ ਆ ਬਾਈ ਜੀ, ਠੀਕ ਹੈ, ਵੀ ਹੁਣ ਜੇ ਕੋਈ ਵੀ ਇੱਥੇ ਆ ਕੇ ਵੇਖੂਗਾ ਅਗਲ ਨੂੰ ਬਾਕੀ ਬਾਈ ਵੀ ਸਹੀ ਗੱਲ ਦੱਸੀ ਅੱਗੇ ਆਪਾਂ ਮੰਝਾਂ ਦਿੱਤੀਆਂ ਮੈਂ, ਠੀਕ ਹੈ, 18 ਕਿਲੋ ਦੀ ਔਰ ਤੇ ਬਾਈ ਜੀ ਆ ਪਿਛਲੇ ਦੂਜੇ ਤੀਜੇ ਵੀਡੀਓ ਚ, ਠੀਕ ਹੈ, ਮੱਝਾਂ ਦਾ ਤਾਂ 20 ਤੋਂ ਬਾਹਰ ਹੈ ਬਾਈ ਉਹਨਾਂ ਦੇ, ਠੀਕ ਹੈ, ਤੇ ਝੋਟੀ 20 ਤੋਂ ਬਾਹਰ ਤੋਂ ਦਊਗੀ, ਠੀਕ ਹੈ। ਉੱਤੋਂ ਢਾਂਚਾ ਦੇਖਿਓ, ਇੱਕ ਮਿੰਟ ਬਾਈ ਖੜੀ ਰਹਿਣ ਦੀ, ਪਹਿਲਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਦੇਖੋ ਝੋਟੀ ਨੂੰ, ਕਿਉਂਕਿ ਵਾਕਈ ਬਹੁਤ ਵੱਡੀ ਝੋਟੀ ਹੈ, ਬਿਲਕੁਲ ਕੁੰਡਾ ਸਿੰਘ ਹੈ, ਵੇਲ ਬਹੁਤ ਆ, ਦੂਜੀਆਂ ਸਾਰੀਆਂ ਮੱਝਾਂ ਨਾਲੋਂ ਫੁੱਟ ਡੇਢ ਫੁੱਟ ਤਾਂ ਲੰਬੀ ਹੋਊਗੀ ਦੋਸਤੋ, ਤੇ ਕੱਦ ਵੀ ਇਹਦਾ ਦੂਜੀਆਂ ਸਾਰੀਆਂ ਤੋਂ ਜ਼ਿਆਦਾ, ਹਾਲਾਂਕਿ ਮੱਝਾਂ ਦੂਜੀਆਂ 'ਚ ਵੀ ਕੋਈ ਕਮੀ ਨਹੀਂ ਗੀ। ਥਣ ਦਾ ਸਹਿਜ ਤੁਸੀਂ ਦੇਖ ਸਕਦੇ ਹੋ, ਹਜੇ 10 ਦਿਨਾਂ ਦੀ ਕੱਚੀ ਝੋਟੀ ਹੈ, ਥਣ ਦਾ ਸਹਿਜ ਦੇਖਣ ਵਾਲਾ, ਬਹੁਤ ਸੋਹਣਾ ਮੁੱਢ ਫਵਾਨੇ ਦੇ ਵਿੱਚੋਂ ਜਿਹੜਾ ਥਣ ਨਿਕਲਦਾ ਹੈ, ਤੇ ਹਵਾਨਾ ਵੀ ਬਹੁਤ ਤਕੜਾ। ਖੋਲੀ ਬਾਈ ਤੋਰੀ ਇਹਨੂੰ, ਤੁਰਦੀ ਝੋਟੀ ਦੋਸਤੋ ਤੁਹਾਨੂੰ ਦੱਸੂਗੀ ਵੀ ਇਹ ਕੋਈ ਮੱਝ ਤੋਰ ਕੇ ਤੁਹਾਨੂੰ ਦਿਖਾ ਰਹੇ ਹਾਂ। ਚੜਾਈ ਦਾ ਅੰਦਾਜ਼ਾ ਤੁਸੀਂ ਲਾ ਲਓ, ਹਵਾਨਾ 10 ਦਿਨਾਂ ਦੀ ਕੱਚੀ ਦਾ ਬਹੁਤ ਤਕੜਾ ਹਵਾਨਾ, ਹਾਲਾਂਕਿ ਐਚ ਐਫ ਗਾਵਾਂ ਨੂੰ ਹਵਾਨਾ ਬਣਾਉਣਾ ਨੇ, ਕਿਉਂਕਿ ਜੇ 10 ਦਿਨ ਲੈਂਦੀ ਹੈ ਸੋਨ 'ਚ ਹਵਾਨਾ, ਇੱਥੋਂ ਤੁਸੀਂ ਦੇਖ ਸਕਦੇ ਹੋ। ਉੱਤੋਂ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ, ਬਹੁਤ ਖੁੱਲੀ ਝੋਟੀ ਦੋਸਤੋ ਤੋਰ ਕੇ ਦਿਖਾ ਰਹੇ ਹਾਂ। ਇਹਦੀ ਵੇਲ ਦੇਖ ਲਿਓ, ਇੱਥੋਂ ਵੱਡੀਆਂ ਮੱਝਾਂ ਜਿਹੜੀਆਂ ਹੁੰਦੀਆਂ ਦੋਸਤੋ ਉਹਨਾਂ ਦੇ ਵਿੱਚ ਹੀ ਆਉਂਦੀ ਹੈ। ਰੇਟ ਇਹਦਾ ਫੋਨ 'ਤੇ ਹੋਊਗਾ, ਪਰ ਦੁੱਧ ਬਹੁਤ ਚੰਗਾ ਦੇਣ ਦੀ ਉਮੀਦ ਹੈ। ਪਹਿਲੀ ਵਾਰ ਦਾ ਜੇ ਆਪਾਂ 19 ਕਿਲੋ ਨਾ ਵੀ ਮੰਨੀਏ ਤਾਂ ਇਸ ਵਾਰ 20 ਕਿਲੋ ਤੋਂ ਬਾਹਰ ਤਾਂ ਵੈਸੇ ਵੀ ਇਹਨੂੰ ਜਾਣਾ ਚਾਹੀਦਾ ਦੋਸਤੋ, ਕਿਉਂਕਿ ਚੰਗੀ ਸਮੀ ਵੀ ਹੈ, ਸੋਹਣੇ ਕੱਦ ਕਾਠ ਦੀ ਮੱਝ ਹੈ, ਬਿਲਕੁਲ ਕੁੰਡਾ ਸਿੰਘ ਤੁਸੀਂ ਦੇਖ ਸਕਦੇ ਹੋ। ਲੈ ਚੱਲ ਪਈ ਅੰਦਰ, ਬਹੁਤ ਸੋਹਣੇ ਥਣ ਆ ਦੋਸਤੋ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ ਹੈ। ਹਵਾਨਾ ਜਿਹੜਾ ਉਹ ਤਾਂ ਦੇਖਿਆ ਬਣਦਾ, ਕਿਉਂਕਿ ਹਜੇ 10 ਦਿਨਾਂ ਦੀ ਕੱਚੀ ਹੈ, ਪਰ ਹੁਣ ਵੀ ਹਵਾਨਾ ਬਹੁਤ ਚੰਗਾ ਤਿਆਰ ਹੈ। ਵੱਡੇ ਕੱਦ ਕਾਠ ਦੀ ਵੱਡੇ ਢਾਂਚੇ ਦੀ ਝੋਟੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਪਹਿਲੇ ਨੰਬਰ 'ਤੇ ਵੱਧੀ ਵੀ ਹੈ। ਸੋ ਝੋਟੀਆਂ ਬਹੁਤ ਆਉਂਦੇ ਬਾਈ ਆਪਣੇ ਕੋਲੇ, ਪਰ ਇਹੋ ਜਿਹੇ ਨਗੀਨੇ ਘੱਟ ਵੇਖਣ ਨੂੰ ਮਿਲਦੇ ਆ, ਠੀਕ ਹੈ, ਤੇ ਇਹ ਬਾਈ ਆਏ ਆ, ਚਲੋ ਠੀਕ ਹੈ, ਫੋਨ ਲੱਗ ਰਿਹਾ ਵੀਰ ਪੁੱਛਦਾ, ਇਹ ਝੋਟੀ ਦਾ ਫੋਨ ਉਹ ਬੰਦਾ ਹੀ ਲਾਵੇ ਜਿਹਨੂੰ ਪਰਖ ਹੈ ਬਾਈ, ਤੇ ਜਿਹੜਾ ਵੀ ਇੰਨੇ ਪੈਸੇ ਲਾ ਸਕਦੇ, ਠੀਕ ਹੈ, ਦੋਸਤੋ ਚੰਗੀ ਕੀਮਤ 'ਚ ਮਿਲਣੀ ਆ ਬਿਨਾਂ ਸ਼ੱਕ, ਕਿਉਂਕਿ ਹੈ ਵੀ ਚੰਗੀ, ਦੋਹਾਂ ਮੱਝਾਂ ਜਿੱਡੀ
ਕੱਲੀ ਮੱਝ ਹੈ ਇਹ ਜਿਹੜੀ ਤੁਹਾਨੂੰ ਪਹਿਲੇ ਨੰਬਰ 'ਤੇ ਦਿਖਾਈ ਹੈ। ਪੈਠਪੁੜੇ ਦੀ ਚੜਾਈ ਦੇਖ ਲਓ ਜੀ ਦੋਸਤੋ, ਪਿੱਛੋਂ ਵੀ ਤੁਹਾਨੂੰ ਫੁੱਲ ਚੌੜੀ ਮੱਝ ਦਿਸੂਗੀ ਇਹ। ਇਹ ਤੋਂ ਅੱਗੇ ਇੱਕ ਹੋਰ ਬਹੁਤ ਸੋਹਣੀ ਝੋਟੀ ਹੈ ਧਰਮਵੀਰ, ਦੋ ਨੰਬਰ 'ਤੇ ਜਿਹੜੀ ਝੋਟੀ ਹੈ, ਕਿੰਨਾ ਦੂਜਾ ਸੂਬੇ ਦੀ ਝੋਟੀ ਹੈ ਇਹ? ਕਿੰਨਾ ਚਿਰ ਹੋਇਆ ਸੂਬੀ? ਛੇਦਾਂ ਦਾ ਰਾਜ ਸੂਬੀ ਬਾਈ ਜੀ, ਕੱਲ੍ਹ ਆਈਆਂ ਝੋਟੀਆਂ। ਠੀਕ ਹੈ, ਰਾਜ ਸੂਬੀ ਠੀਕ ਹੈ, ਤੇ ਥੱਲੇ ਇਹਦੇ ਕੱਟੀ ਹੈ ਬਾਈ ਜੀ। ਠੀਕ ਹੈ, ਤੇ ਕੱਟੀ ਬਹੁਤ ਚੰਗੀ ਸੀਮੰਦੀ ਆ। ਦੁੱਧ ਕਿੰਨਾ ਕੁ ਪਾ ਦੂਗੀ? ਦੁੱਧ ਬਾਈ ਜੀ ਤਲੋਂ 20 ਕਿਲੋ ਦੀ ਆਪਾਂ ਗਰੰਟੀ ਲਾ ਦੂਗੇ। 20 ਕਿਲੋ ਚੋ ਦੇਵਾਂਗੇ। ਸੁਬਾ 5 ਕਿਲੋ ਦਾ ਗੱਡਾ ਬਾਈ ਜੀ ਨੇ ਬੋਲਾ ਬੱਚੇ ਟੰਗਾ ਕੇ ਖਲਾ ਕੇ ਆਪਾਂ ਛੱਡਿਆ ਵੀ ਹੈ ਥੱਲੇ। ਠੀਕ ਹੈ, ਤੇ ਜਿਵੇਂ ਸਟਾਰਟਿੰਗ ਝੋਟੀ ਚੰਗੀ ਆ, ਦੁੱਧ ਦੇ ਮੁਕਾਬਲੇ ਅੱਜ ਤੋਂ 15 ਦਿਨਾਂ ਨੂੰ ਬਾਈ ਜੀ ਆਪਾਂ ਚਵਾ ਕੇ ਦੇਖਾਂਗੇ। ਠੀਕ ਹੈ, ਤੋਰੀ ਬਾਈ ਦੋਸਤੋ, ਚੰਗੀ ਝੋਟੀ ਹੈ, ਠੰਡੀ ਹੈ ਬਾਈ ਜੀ। ਜੇਕਰ ਵੀ ਮਾਰਦੀ ਬੰਦਾ ਬੈਠਾ ਜੀ, ਆਏ ਨਹੀਂ ਕੋਈ ਪੈਰ ਜਾਂ ਕੋਈ ਮਾਰਦਾ। ਠੀਕ ਹੈ, ਲਿਆਈ ਬਾਈ ਖੋਲੀ ਦੋਸਤੋ, ਠੰਡੀ ਸੀਲ, ਬਹੁਤ ਚੰਗੀ ਝੋਟੀ, ਪਰ ਨਾਲ ਜਿਹੜੀ ਬਾਹਲੀ ਵੱਡੀ ਖੜੀ ਉਹਦੇ ਕਰਕੇ ਥੋੜ੍ਹੀ ਜਿਹੀ ਛੋਟੀ ਲੱਗੂਗੀ ਤੁਹਾਨੂੰ। ਹਾਲਾਂਕਿ ਇਹ ਵੀ ਮੱਝ ਤਕੜੀ ਹੈ, ਵੱਡੀ ਮੱਝ ਹੈ, ਹਵਾਨਾ ਬਹੁਤ ਸੋਹਣਾ ਤਿਆਰ ਹੈ। ਰਾਤ ਸੂਪੀ ਇਹ ਬਿਲਕੁਲ ਬਰੀਕ ਚਮੜੀ ਦਿਸੂਗੀ, ਪੈਠਪੁੜੇ ਦੀ ਬਣਾਵਟ ਇਹਦੀ ਵੀ ਸੋਹਣੀ ਹੈ, ਹਵਾਨਾ ਇਹਨੇ ਵੀ ਉੱਤੋਂ ਸਟਾਰਟ ਕੀਤਾ, ਚੰਗਾ ਹਵਾਨਾ ਤਿਆਰ ਆ। ਫੁੱਲ ਠੰਡੀ ਸੀਲ ਝੋਟੀ ਆ ਦੋਸਤੋ, ਵੀਰ ਨੇ ਥਣਾਂ 'ਤੇ ਹੱਥ ਮਾਰ ਕੇ ਵੀ ਦਿਖਾਤਾ ਸੀਗਾ। ਬਾਕੀ ਇਹ ਜਦੋਂ ਬਾਈ ਰਾਤ ਸੂਈ ਸੀ ਰਾਤ, ਉਦੋਂ ਵੇਖਣ ਵਾਲੀ ਸੀ, ਲੇਵਾ ਜੋ ਅਮਰੀਕਨ ਗਾ ਆਉਂਦੀ ਐ ਚੈਫ, ਅੱਛਾ ਤਿਆਰ ਕੀਤਾ ਜੀ। ਠੀਕ ਹੈ, ਬੈਠਿਆ ਨਹੀਂ ਗੱਲੇ ਵਾਲੇ ਜੀ ਦੋਸਤੋ, ਬੱਚਾ ਵੀ ਇਹਦੇ ਨਾਲ, ਫੀਮੇਲ ਕਾਫ ਸਿੰਘ ਦੇਖ ਸਕਦੇ ਹੋ, ਬਹੁਤ ਸੋਹਣੇ ਆ, ਮੂੰਹ ਮੱਥਾ ਦੇਖ ਸਕਦੇ ਹੋ। ਲੈ ਚੱਲ ਬਾਈ, ਥਣਾਂ 'ਚ ਜੇ ਬਿੱਤੀ ਦੀ ਗੱਲ ਕਰੀਏ ਤਾਂ ਉਹ ਵੀ ਦੋਸਤੋ ਠੀਕ ਹੈ, ਅਗਲੇ ਪਿਛਲੇ ਥਣ ਦੇ ਵਿੱਚ ਬਿੱਤੀ ਥੋੜ੍ਹੀ ਜਿਹੀ ਜ਼ਰੂਰ ਆਏ ਨੀ ਬਾਈ, ਜਿਵੇਂ ਕੱਲ੍ਹ ਆਈ ਰਾਤ ਉਪਰਾ ਕਰਦੀ ਜਿੱਥੇ ਛੱਡੀ ਆ, ਭਾਵੇਂ ਦੀ ਮੰਜੇ ਤੇ ਪਾਵੇ ਨਾ ਬੰਨ ਝੁੱਟੀ ਹੋ ਜੀ, ਉੱਥੇ ਖੜ ਜਾਂਦੀ ਆ, ਉੱਥੇ ਖੜ ਜਾ ਖੜੀ ਬਾਈ। ਠੀਕ ਹੈ, ਆਹ ਖਾਸੀਅਤ ਹੁੰਦੀ ਹੈ ਨਾ ਝੁੱਟੀ ਦੀ। ਠੀਕ ਹੈ ਦੋਸਤੋ, ਠੰਡੀ ਸੀਲ ਫੁੱਲ ਆ, ਨਹੀਂ ਖਾਸੀਅਤ ਰਾਤ ਆਈ ਐਂ ਖੜੀ ਹੈ। ਪੈਠਪੁੜੇ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਬਿਊਟੀ ਵਾਲੀ ਝੋਟੀ ਦੱਸੋ, ਇੱਥੋਂ ਤੁਸੀਂ ਹਵਾਨਾ ਇਹਦਾ ਦੇਖੋ। ਲੈ ਚੱਲ ਬਾਈ ਅੰਦਰ ਨੂੰ, ਲੈ ਚੱਲ, ਵੀ ਇਹਨੂੰ ਐ ਨਹੀਂ ਪੂਰਾ ਬੱਚਾ ਅੰਦਰ ਬੈਠਾ। ਠੀਕ ਹੈ, ਕੱਟੀ ਨੂੰ ਪੂਰਾ ਵੀ ਨਹੀਂ ਪਰਵਾਹ ਨਹੀਂ ਕਰਾਇਆ, ਦੇਖ ਸਕਦੇ ਹਾਂ ਹਵਾਨਾ ਦੱਸੋ, ਆਹ ਖੜੀ ਉੱਤੇ ਛੱਡੀ ਵੀ ਯਾਰ ਹੋਣਾ ਖੜੀ। ਚਲੋ ਤੁਸੀਂ ਦੇਖੋਗੇ, ਬਹੁਤ ਸੋਹਣੀ ਝੋਟੀ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਦੂਜਾ ਸੂਆ ਸੂਈ ਹੈ, ਰਾਤ ਦੀ ਸੂਈ ਵੀ ਬਹੁਤ ਸੋਹਣੇ ਪੈਠਪੁੜੇ ਵਾਲੀ, ਇਹ ਵੀ ਚੰਗੀ ਝੋਟੀ ਹੈ, ਜਿਹੜਾ ਵੀਰ ਪਸੰਦ ਕਰੇ ਕਾਲ ਉਹਨੇ ਕਰਨੀ ਹੈ। ਰੇਟ ਇਹਦਾ ਵੀ ਫੋਨ 'ਤੇ ਹੋਊਗਾ। ਬਹੁਤ ਚੰਗੀਆਂ ਦੋ ਝੋਟੀਆਂ ਤੁਹਾਨੂੰ ਦਿਖਾ ਦਿੰਦਾ, ਅਤੇ ਜਿਹੜੀ 3 ਨੰਬਰ 'ਤੇ ਮੱਝ ਦਿਖਾਉਣੀ ਆ ਦੋਸਤੋ, ਸੂਏ 'ਚ ਭਾਵੇਂ ਇਹਨਾਂ ਨਾਲੋਂ ਇੱਕ ਵੱਧ ਹੋਵੇ, ਪਰ ਗੁਣਾਂ 'ਚ ਉਹ ਇਹਨਾਂ ਨੂੰ ਵੀ ਅੱਗੇ ਘੱਟਦੀ ਹੈ। ਧਰਮਵੀਰ, ਜਿਹੜੀ 3 ਨੰਬਰ 'ਤੇ ਮੱਝ ਆ ਬਾਈ, ਇਹ ਬਾਈ ਜੀ ਆਪਾਂ ਤੀਜਾ ਸੂਆ ਸੂਈ ਹੈ ਮੱਝ। ਠੀਕ ਹੈ, ਠੀਕ ਹੈ, ਇਹਨੂੰ ਸੂਈ ਨੂੰ 13 ਦਿਨ ਹੋ ਗਏ ਬਾਈ ਜੀ ਅੱਜ। ਠੀਕ ਹੈ, ਮਗਰ ਕੱਟਾ ਇਹਦੇ। ਠੀਕ ਹੈ, ਇਹ ਤਾਂ ਦੁੱਧ ਇਸ ਟਾਈਮ 17 ਕਿਲੋ ਹੋਊਗਾ। ਠੀਕ ਹੈ, ਆਪਾਂ ਆ ਕੇ 3 ਡੰਗ ਭਾਉਂਦੀ ਮਣ ਕੇ ਲੈ ਕੇ ਜਾਵੇ। ਠੀਕ ਹੈ, ਇਹਦੇ ਥੱਲੇ ਤਿਆਰ ਹੈ 17, ਚਲੋ ਆਪਾਂ ਕਈ ਵਾਰ ਪਸ਼ੂਆਂ ਨਾਲ ਘੱਟ ਜਾਂਦਾ, ਇਸ ਟਾਈਮ 16 ਕਹਿ ਕੇ ਦੇਵਾਂਗੇ ਆਪਾਂ। ਠੀਕ ਹੈ, ਠੀਕ ਹੈ ਜੀ, ਤੇ ਇਹ ਆਪਾਂ ਮੱਝ ਤਾਂ ਲਈ ਬਾਈ ਜੀ, ਅੱਗੇ ਆਪਾਂ ਬੱਚੇ ਚੰਗੇ ਲੈ ਸਕਦੇ ਹਾਂ। ਠੀਕ ਹੈ, ਠੀਕ ਹੈ, ਜਿਵੇਂ ਦੁੱਧ ਹੈ ਅੱਗੇ ਤੋਂ ਬੱਚੇ ਚੰਗੇ ਦਊਗੀ, ਕੱਟੀਆਂ ਬਹੁਤ ਚੰਗੀਆਂ ਦਊਗੀ। ਠੀਕ ਹੈ, ਖੋਲੀ ਬਾਈ ਦੋਸਤੋ, ਤੀਜਾ ਸੂਆ, ਦੁੱਧ 17 ਕਿਲੋ, ਪਰ ਤੁਹਾਨੂੰ 16 ਕਿਲੋ ਇਸ ਲਈ ਦੱਸਿਆ ਵੀ ਠੰਡ ਦਾ ਮੌਸਮ ਹੈ, ਕਈ ਵਾਰ ਪਸ਼ੂ ਕਿਲੋ ਇੱਧਰ ਉੱਧਰ ਕਰ ਸਕਦਾ ਹੁੰਦਾ। ਤੀਜਾ ਸੂਆ ਸੂਈ ਹੈ, ਜੈਂਟ ਬਲੈਕ ਮੱਝ ਹੈ, ਜੇ ਕੋਈ ਮੁਰਾ ਨਸਲ ਤਿਆਰ ਕਰਨੀ ਚਾਹੁੰਦਾ ਤਾਂ ਬੱਚੇ ਲੈਣੇ ਆ ਅਤੇ ਇੱਦਾਂ ਦੀ ਮੱਝ ਤੋਂ ਲੈ ਸਕਦੇ ਹੋ ਤੁਸੀਂ। ਮਿਲਕਵੇਂ ਦੇ ਗਾਵਾਂ ਨਾਲੋਂ ਵੱਡੀਆਂ ਆਉਂਦੀਆਂ ਦੋਨਾਂ ਪਾਸਿਆਂ ਤੋਂ, ਤੁਹਾਨੂੰ ਦਿਖਾਊਂਗਾ ਜ਼ਰੂਰ। ਖਣਾਂ 'ਚ ਮਿੱਠੀ ਜਿਹੜੀ ਉਹ ਵੀ ਬਹੁਤ ਜ਼ਿਆਦਾ, ਵੀਡੀਓ ਬਣਾਉਣ ਦਾ ਟਾਈਮ 3 ਵਜੇ ਦੇ ਆਸ ਪਾਸ ਦਾ ਹੋਊਗਾ ਮੇਰੇ ਖਿਆਲ 'ਚ, ਇਹ ਚੀਜ਼ ਧਿਆਨ 'ਚ ਰੱਖ ਲਓ ਜੇ, ਕਿਉਂਕਿ ਸੂਈ ਸਵਾਈ ਮੱਝ ਹੈ, ਕਮਾਲਾ ਬਾਈ। ਤੋ ਇਹ ਤੀਜਾ ਸੂਆ ਮੱਝ ਦੋਸਤੋ, ਮਿਲਕਵੇਂ ਤੁਹਾਨੂੰ ਜ਼ਰੂਰ ਇਹਦੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਜਦੋਂ ਵੀਰ ਨੇ ਇਹਨੂੰ ਬੰਨਤਾ। ਉੱਤੋਂ ਫੁੱਲ ਖੁੱਲੀ ਹੈ, ਕੱਦ ਦਰਮਿਆਨੇ 'ਚ, ਇਸ ਸਾਈਡ ਤੋਂ ਮਿਲਕਵੇਂ ਦੋਸਤੋ ਦੇਖਿਓ, ਜਿਹੜੀ ਮੈਂ ਗੱਲ ਕੀਤੀ ਸੀ ਵੀ ਇਹਦੇ ਗਾਵਾਂ ਨਾਲੋਂ ਵੱਡੀ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ, ਦੁੱਧ ਦੀ ਨਿਸ਼ਾਨੀ ਹੈ ਦੋਸਤੋ, ਜਿੰਨੀ ਮਿਲਕਵੇਂ ਤਕੜੀ ਆ ਉਨਾ ਹੀ ਦੁੱਧ ਜ਼ਿਆਦਾ ਦਿੰਦਾ ਪਸ਼ੂ। ਹਵਾਨਾ ਪਿਛਾਂ ਦੀ ਵੀ ਦਿਖਾਊਗੀ ਅਤੇ ਅੱਗੋਂ ਦੀ ਵੀ ਫੁੱਲ, ਥਣ ਦਾ ਸਹਿਜ ਥਣਾਂ ਦੇ ਵਿੱਚ ਵਿੱਚੀ ਸਾਰੀ ਦੇਖਣ ਵਾਲੀ। ਜਦੋਂ ਆਪਾਂ ਇਹਦਾ ਸੌਦਾ ਕਰਦੇ ਸੀ ਨਾ ਮੈਂ ਦਾ, ਸਾਨੂੰ ਬਾਈ ਨੇ ਦੱਸਿਆ ਦੋ 17 ਕਿਲੋ ਹੈ, ਐਵੇਂ ਕਿਉਂਕਿ ਆਪਾਂ ਸੱਚ ਨਹੀਂ ਮੰਨਿਆ ਸੀਗਾ। ਠੀਕ ਹੈ, ਜਿਵੇਂ ਹੁਣ ਆਪਣੀ ਵੀਡੀਓ ਵੇਖ ਕੇ ਕੋਈ ਅਗਲਾ ਕਹਿ ਦੂਗਾ ਬਾਈ ਵੈਸੇ ਹੀ ਛੱਡੀ ਜਾਂਦੇ ਆਪਣਾ, ਅਸੀਂ ਸੱਚ ਨਹੀਂ ਮੰਨਿਆ ਸੀਗਾ, 3 ਡੰਗ ਚੋ ਕੇ ਲਈਏ ਬਾਈ ਮੈਂ ਆਪਾਂ। ਠੀਕ ਹੈ, ਇਹਦੋਂ ਅੱਗੇ ਧਰਮਵੀਰ ਜਿਹੜੀ ਮੱਝ ਆ ਬਾਈ, ਇਹਦਾ ਸੂਆ, ਇਹ ਬਾਈ ਤੀਜਾ ਸੂਆ, ਇਹਨੂੰ 3 ਦਿਨ ਹੀ ਹੋਏ ਸੂਈ ਨੂੰ, ਚਾਰ ਹੋ ਗਿਆ ਜੀ, 4 ਦਿਨ ਹੋ ਗਏ ਸੂਈ ਨੂੰ। ਠੀਕ ਹੈ, ਬੱਚਾ ਕੀ ਇਸ ਨਾਲ? ਬੱਚਾ ਕੱਟੀ ਹੈ ਬਾਈ ਜੀ ਥੱਲੇ। ਠੀਕ ਹੈ, ਇਹਦੇ ਥੱਲੇ ਦੁੱਧ ਕਿੰਨਾ ਪਾਉਣਾ? ਇਹ ਥੱਲੇ ਦੁੱਧ ਬਾਈ ਸਾਫ਼ ਕਰਤੀ ਸੁਬਾ। ਠੀਕ ਹੈ, ਜਮਾਂ ਨਚੋੜਤੀ ਕੋ 4 ਦਿਨ ਹੋ ਗਏ ਸੂਈ ਨੂੰ ਅੱਜ ਨੂੰ, ਇਹ ਥੱਲੇ ਬੋਲਾ ਹੋਊਗਾ 12 ਤੋਂ 13 ਦੇ ਵਿੱਚ ਕਰ ਬਾਈ ਜੀ। ਠੀਕ ਹੈ, ਤੇ ਦੁੱਧ ਦੇ ਝੋਟੀ ਦਾ ਆਪਾਂ ਇਹ ਤੋਂ ਉਮੀਦ ਕਰਾਂਗੇ ਮੈਂ ਤੋਂ 17 ਕਿਲੋ ਦੇ ਦੂੰਗੀ ਬਾਈ ਜੀ। 17 ਕਿਲੋ ਦੇ, ਹਾਂਜੀ, ਮਾਲਕਾਂ ਨੇ ਵੱਧ ਕਿਹਾ ਸੀ ਪਰ ਆਪਾਂ 17 ਕਿਲੋ ਕਹਿ ਕੇ ਦਵਾਂਗੇ। ਠੀਕ ਹੈ, ਤੋਰੀ ਬਾਈ ਦੋਸਤੋ, ਬਹੁਤ ਚੰਗੀ ਮੱਝ ਹੈ ਵੀ, ਇਹਦਾ ਹਵਾਨਾ ਖਾਸ ਚੀਜ਼ ਹੈ, ਉੱਪਰੋਂ ਸਟਾਰਟਿੰਗ ਹੈ ਜੋਸ਼ ਵਾਲਾ ਹਵਾਨਾ, ਸਿੰਘ ਇਹਦਾ ਖੁੱਲ੍ਹਾ ਦੋਸਤੋ ਪਿੱਛੇ ਨੂੰ ਗਿਆ ਵਿਆ, ਉਹ ਚੀਜ਼ ਤੁਸੀਂ ਸਾਹਮਣੇ ਦੇਖ ਹੀ ਲੈਣੀ ਹੈ। ਚੰਗੇ ਕੱਦ ਵਾਲੀ ਹੈ,
ढांचा बहुत सोहना उतो देखो जगाठा दसो कि चंगा हवाना जो देखिए जोश आला है ठंड फिल बिलकुल थोड़ा खाली दिसन गए तो मुढ़ जो हवाने का देखा तो जोश आला पूरा भरया हुआ मुढ़ है हजे 3 बजे की वीडियो है तो हजे 2 घंटे चवाई नहीं होनी दोस्तों इन्हों की घट्टो घट उस हिसाब से तुम इन्हों के हवाने की जजमेंट करो उत्तों बिल्कुल चौरस पिटपुड़े की चौड़ी है मेरा हवाना थोड़ा जरूर दिखाऊ धर्मवीर बच्चा दोस्तों थोड़ा कट्टी नाड़ूआ दिखा देना कच्चा नाड़ूआ दोस्तों क्योंकि 4 दिन ही हो रहे सूई को ठीक है देख सकते हो बच्चा भी यदा हवाना दसो यदा मुढ़ देखो हवाने का ये चीज़ मैं थोड़ा जरूर दिखाई चाहता सीगा क्योंकि हजे आथन तक इन्हें भरती जाना मुढ़ बहुत चौड़ा कडूगी देख सकते हो पछाण हवाना फुल दिखा देना इन्हें तो सोहनी मझ जी अपने को काफ़ी होंगी है ना पर अपनी होंगे सू मन होंगे जी वीडियो लैके आवे टॉप की मैं लेके आ गई है जी एदू अगे बी 5 नंबर से मझ है गबन मझ है जी बी सून वाली है ये दिन पे है 5-6 दिन पे है ठीक है सूआ कहना वा सूआ भी तीजा सूगी बी ठीक है धोनी बी दोस्तों तीजा सूआ तो 5-6 दिन हजे रेंदे है तो उस हिसाब से तुम यदि जजमेंट कर लो जी दरम्याना कप का वजन चंगा मझ का भारी है मत्थे चे बल हैगा दोस्तों छोटा जा तो तुसी देख लेना बल सिंग कुंडे है वजन बहुत है मझ का वेट वाली मझ है फुल हैवी है हवाना लगता है भी ममूली जी अगले पासे नू वध दिखाऊगी वो धक्क थोड़ी जी अगे नू ज़्यादा लगती है बाकी पिछाँ नू भी हवाना दिखाउंदी सोहना पर धक्क अगे नू ज़्यादा कमाला भाई वजन दोस्तों मझ का दूजिया मझा के बराबर ही है कद इहदा दरम्याना ही है कद बाला वड्डा नहीं गा पर चंगी संभी है सोहनी सेहत की मझ हवाना अगे पास थोड़ा ज्यादा है दुद्ध मालक ने दस भाई 15 किलो दे दी है पर आप 13 किलो की गरंटी से मझे मर्जी ठीक है 13 किलो की गरंटी से मझ वीर कहता भी जोड़ा मर्जी वीर खरीद ले 13 किलो दुध तो पा दूगी तो इन्होंने पा भी देना क्योंकि बॉडी वेट चंगा है दुद्ध हमेशा सेवा का होंगे दसो 20 किलो वाली मझ भी खरीद के कोई वीर 12 चोदा है कोई 12 वाली खरीद के भी 20 किलो चोल पैसे ला देंगे कई वीर वेख्या संभाई नहीं होंगी है ना सही पैसे ला देंगे अगले हाँ संभाई नहीं होंगी फिर अगला कहीं दुद्ध नहीं मैं दी सही संभाई जरूरी भाव दी मैं ठीक है अच्छा इतो अगे जी तोकड़ गप्पन मझ है बी चेक करवा सकता जी ने तोर दे बई दोस्तों चेक तुसी करवा के ले जा सकते हो डरती है ये डरती है चलो ये दोस्तों तुसी आप आके जेड़ा वीर खरीदनी चाहे तो तुसी तोर के देख लो जो के देख लो दुद्ध आपदा तसली कर लो डरती है तिलकण है कई बार पशु डर जाता है सो ये गप्पन मझ इहदा हवाना अगे नू थोड़ा जिहा ज्यादा दिखाउंदी है तुहानू इधर दी जरूर कोशिश करूंगा दिखाउण दी देख सकदे हो थन तो ही तुहानू आइडिया हो जाऊगा दोस्तों इत्थों देख लो हवाना अगे नू चंगा दिखा रही है बहुत सोहना हवाना दिखाउंदी है ये मझ दसो बहुत सोहने हवाने की इतों ढांचा भी बहुत सोहना मझ का कल सिंगा वालों थोड़ी जी खुली है तो यह मझ इतू अगे चंगे दुध वाली तैयार दुध है जिन्ना भी हैगा जो चो के लै सकते हो यह झोटी रात ही सूई है दोस्तों बौले च है पर बहुत सोहनी झोटी है पसंद आऊगी जोड़ा वीर खरीदना आता चंगा हवाना दिखाई है पिटपुड़े की बनावट सोहनी है देख सकते हो तुम हवाना तो एक दोस्तों नगीना मुरा नसल का बहुत व्डे कद काठ की वही मझ जी थोड़ू विक्री वास्ते दिखाई है धन्यवाद दोस्तों वीडियो देखने वास्ते।